अस्सलाम नाजरीन, मैं हूं जाबिर बेग। नाजरीन, इंडिया इंडिया की आबादी तकरीबन 1.5 अरब के करीब है और इसमें बहुत सी कम्युनिटीज़ जो हैं वो उसके अंदर रहती हैं। इंडिया में तकरीबन 25 करोड़ के लगभग मुसलमान रहते हैं और इसी तरह दूसरी कम्युनिटीज़ जिस तरह सिख, क्रिश्चियन और बहुत से दूसरे रिलीजन से ताल्लुक़ रखने वाले लोग इंडिया में आबाद हैं। इंडिया के 29 प्रोविंसेस हैं, 29 सूबे हैं इंडिया के। बहुत बड़ा रकबे के लिहाज से बहुत बड़ा मुल्क है इंडिया की। ये एक इंडिया ने क्लेम कर रखा है कि इंडिया एक सेकुलर कंट्री है, लेकिन वो ये बात किस हद तक दुरुस्त है इसको हमने भी देखा, आपने भी देखा और पूरी दुनिया ने इसको मीडिया के अंदर देखा कि इंडिया के अंदर जितने भी माइनॉरिटीज़ हैं वो वहाँ पे सेफ नहीं हैं। इंडिया का ये दावा है कि इंडिया के अंदर तमाम जो माइनॉरिटीज़ रहती हैं या दूसरे मज़हब से ताल्लुक़ रखने वाले जो लोग हैं वो आज़ादी के साथ अपने अपने मज़हब की इबादत कर सकते हैं, अपनी ज़िंदगी अपने मज़हब के मुताबिक गुजार सकते हैं, लेकिन हकीकत इसके बिल्कुल बरक्स है। आए रोज़ हम टेलीविज़न पर न्यूज़ देखते रहे हैं, ख़बरें देखते रहे हैं, अखबार में हम पढ़ते रहे हैं कि इंडिया के अंदर कभी मुसलमानों का कत्लेआम किया जा रहा है, कभी सिखों के साथ ज़्यादती की जा रही है और कभी क्रिश्चियंस के साथ उनके चर्च गिराए जा रहे हैं, उनको कत्ल किया जा रहा है। इंडिया का ये दावा यहाँ पे धरे का धरा रह जाता है। लेकिन मज़ीद उसके ये कि इंडिया के अंदर बहुत सी तहरीकें जो हैं वो स्टार्ट हो चुकी हैं, वो उनका आगाज़ हो चुका है। वो इंडिया से आज़ादी चाहते हैं सिर्फ इस वजह से कि वहाँ पर बहुत सी ज़्यादतियाँ की जा रही हैं, नाइंसाफियाँ की जा रही हैं। जहाँ पे बहुत सारी ऑर्गेनाइजेशन तहरीकें स्टार्ट हुई वहाँ पे जो सबसे बड़ी तहरीक है वो तहरीक है तहरीके खालिस्तान की, जो कि पंजाब के शहर चंडीगढ़ से स्टार्ट हुई। आज हमारे साथ जो मोतबर शख्सियत मौजूद हैं उनका नाम जनाब मनमोहन सिंह खालसा है। वो एक अपने हल्का अहबाब में बहुत ही नाम और मकाम रखने वाली शख्सियत हैं। पूरी दुनिया के अंदर जहाँ जहाँ भी सिख कम्युनिटी आबाद है वो इनके नाम से वाकिफ़ है, इस तहरीक से वाकिफ़ है, वो इस तहरीक से मुंसलिक है, क्योंकि उन्होंने ये मनमोहन सिंह साहब वो हैं जिन्होंने इस तहरीक की बुनियाद रखी 1978 में चंडीगढ़ से। और ये तहरीक आज पूरी दुनिया में जहाँ जहाँ भी सिख कम्युनिटी आबाद है वहाँ वहाँ ये तहरीक अपना काम कर रही है और ज़ोरों शोरों पे कर रही है। आज हम मनमोहन सिंह साहब से जानेंगे, कुछ सवालात पे बात करेंगे कि आहर ऐसी कौन सी वजूहात थी जिनकी बिना पे इन्होंने ये सोचा कि आज़ादी इन्होंने बहरहाल इंडिया से लेनी है, इन्हें पंजाब में आज़ादी चाहिए और ये अलग से अपने एक खालिस्तान बना के उसमें रहना चाहते हैं। मैं आज के मेहमान मनमोहन सिंह साहब से, सर आपका बहुत शुक्रिया। थैंक यू जी। थोड़ा भी मनमोहन सिंह साहब, जिस तरह मैं अपने इंटरव्यू के विच कहा कि इंडिया ने क्लेम किया कि इंडिया जड़ा वो जिथे भी उन्होंने कोई वजीर मशीर मिनिस्टर जितों भी कोई गल करते हैं वो इस चीज़ का दावा करते हैं कि इंडिया एक सैकुलर कंट्री है। इस गल दे विच तुसी कितनी सदाकत समझते हो, कितना तुसी यकीन करते हो? तुसी इत्थों अंदाजा ला लो भी पहली गल तो यह भी जरा इंडिया इज नॉट इंडिया, ये हैगा यूनियन ऑफ स्टेट इंडिया, जिवें यूके यूनाइटेड किंगडम है, ठीक है, यूएसए यूनाइटेड स्टेट ऑफ अमेरिका, अरब इमरात, ठीक है, इस तरह यूएसएसआर, ठीक है, इस तरह करके जिवें यूरोपियन यूनियन है, यूआई यूएई है, ठीक है। सो कहने का भाव है इंडिया यूनियन ऑफ स्टेट इंडिया, इट्स नॉट इंडिया, यूनियन ऑफ स्टेट इंडिया। हाँ जी, ठीक है, वक् वक् यूनियन का एक कट, ठीक है। तो ये जी यूनियन ऑफ स्टेट हैगी अननैचुरल स्टेट है, ठीक है, अननैचुरल स्टेट है जिन्हों के एक हड़बड़ा आ के ब्रिटिश ने उत्थे कब्जा किया, जाके व्यापारी के तौर पर गए सी। अच्छा, तो उन्होंने जिमें नठ के भज गए थे, उन्होंने हवाले करके बाहर निकला, ठीक। तुसी इत्थों दाया ला सकते हो कि अजे तक जिहड़ा इंडिया सो कॉल्ड इंडिया का कॉन्स्टिट्यूशन है वो ही है जिहड़ा 1947 तो पहला ब्रिटिश गोरमेंट का सी, यही इंडिया भारत का आधार भी है, माफ करो, वो जो 302 कतल 307 इरादा कतल
57 ਉਹ ਵੀ ਪਾਕਿਸਤਾਨ 'ਚ ਉਹ ਇੰਡੀਆ 'ਚ ਉਹੀ ਗੋਰੇ ਜਿਹੜੇ ਬਣਾ ਕੇ ਸੀ ਉਹੀ ਲਾ ਹੈ ਉਹੀ ਕੰਸਟੀਟਿਊਸ਼ਨ ਦੋਨਾਂ ਕੰਟਰੀਆਂ 'ਚ ਗੋਰਿਆਂ ਦਾ ਵੀ ਰਹਾ ਕੋਈ ਕੋਈ ਵੱਖ ਇੱਕ ਵੀ ਧਾਰ ਜਿਹੜੀ ਉਹ ਚੇਂਜ ਨਹੀਂ ਹੋਈ ਸੀ ਕੰਸਟੀਟਿਊਸ਼ਨ ਉਹੀ ਕਾਨੂੰਨ ਚੱਲ ਰਹੇ ਉਹੀ ਚੱਲਦੇ ਪਏ ਨੇ ਅੱਜ ਵੀ ਠੀਕ ਉਹੀ ਉਹ ਸਿਸਟਮ ਹੈ ਉਸ ਤਰ੍ਹਾਂ ਜੇਲ੍ਹਾਂ ਦਾ ਕੰਮ ਹੈ ਉਸੇ ਵਾਰਡਨ ਹੈ ਉਸ ਤਰ੍ਹਾਂ ਡਿਪਟੀ ਕਮਿਸ਼ਨਰ ਨੇ ਉਸ ਤਰ੍ਹਾਂ ਬਲਾਕ ਸਮ ਜਿਹੜੇ ਸੇਮ ਪੈਟਰਨ ਦੇ ਉੱਤੇ ਇਹ ਚੱਲ ਰਿਹਾ ਇਹ ਗੁਲਾਮੀ ਦੀ ਨਿਸ਼ਾਨੀ ਸਟਿਲ ਟੂਡੇ ਹੈਗੀ ਹੈ ਠੀਕ 70 ਸਾਲਾਂ ਬਾਅਦ ਵੀ ਹਾਲੇ ਤੱਕ ਗੁਲਾਮ ਹੀ ਨੇ ਹਾਂਜੀ ਇੱਥੋਂ ਤੱਕ ਵੀ ਜਿਹੜੀਆਂ 600 ਦੇ ਕਰੀਬ ਕੰਪਨੀਆਂ ਇੰਡੀਆ ਦੀ ਉਹ ਨੇ ਜਿਹਦੇ ਸੈਮੀ ਬ੍ਰਿਟਿਸ਼ ਕੰਪਨੀਆਂ ਨੇ ਜਿਹੜੀਆਂ ਕਿ ਉੱਥੋਂ ਦੇ ਜਿਹੜੇ ਅਸਾਸੇ ਨੇ ਉਹ ਉਹਨਾਂ ਦੇ ਅੰਡਰ ਨੇ ਇੰਡੀਆ ਦੇ ਠੀਕ ਇੰਡੀਆ ਇੰਡੀਆ ਵਾਲਿਆਂ ਦੇ ਅਸਾਸੇ ਜਿਹੜੇ ਇਹਨਾਂ ਦੇ ਅੰਡਰ ਨੇ ਠੀਕ ਜਿਵੇਂ ਕਿ ਚਾਹ ਪੱਤੀ ਦੇ ਬਾਗ ਨੇ ਜੀ ਜਿਹੜੀ ਇਸ ਵੇਲੇ ਕਿਸਮ ਦਾ ਉਹ ਸਭ ਇਹ ਕਰੋ ਵੀ ਕਿਸਮ ਦਾ ਉਹ ਗੋਲਡ ਹੈ ਠੀਕ ਹੈ ਬੱਚਾ ਬੱਚਾ ਹੱਕ ਹੱਕ ਪੀਂਦਾ ਬਿਲਕੁਲ ਬਿਲਕੁਲ ਇਸ ਤਰ੍ਹਾਂ ਜਿਵੇਂ ਕੋਈ ਤੰਬਾਕੂ ਹੈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇਹ ਗੋਲਡ ਨੇ ਠੀਕ ਹੈ ਇਸੇ ਤਰ੍ਹਾਂ ਜਿਹੜੇ ਸਾਊਥ ਅਫਰੀਕਾ 'ਚ ਅਫਰੀਕਾ 'ਚ ਬਾਹਰ ਆਏ ਨੇ ਪਰ ਉੱਥੋਂ ਦੇ ਜਿਹੜੇ ਤੰਬਾਕੂ ਦੇ ਬਾਗ ਨੇ ਜੀ ਉਹ ਅੱਜ ਵੀ ਗੋਰਿਆਂ ਕੋਲ ਨੇ ਭਾਵੇਂ ਕਿ ਅਫਰੀਕਾ ਆਜ਼ਾਦ ਹੋ ਗਿਆ ਇਹਨਾਂ ਨੇ ਇੱਕ ਸੈਮੀ ਆਜ਼ਾਦੀ ਜੀ ਦੇ ਕੇ ਉਹਨੂੰ ਕਾਮਨਵੈਲਥ ਦਾ ਨਾਂ ਦੇ ਦਿੱਤਾ ਕਾਮਨਵੈਲਥ ਫਿਰ ਉਹ ਮੁਲਕ ਜਿਹਨੂੰ ਕਹੋ ਵੀ ਇਹ ਇੱਕ ਵੇਖਣ ਨੂੰ ਨਾਂ ਹੈ ਕਾਮਨਵੈਲਥ ਉਹ ਮੁਲਕ ਜਿਹੜੇ ਗੁਲਾਮ ਰਹਿ ਚੁੱਕੇ ਅੱਛਾ ਅੱਛਾ ਠੀਕ ਹੈ ਕਾਮਨਵੈਲਥ ਕਾਮਨਵੈਲਥ ਮੀਨਸ ਉਹ ਹੀ ਨੇ ਜੀ ਜਿਹੜੇ ਸਾਡੇ ਥੱਲੇ ਰਹੇ ਠੀਕ ਹੈ ਸੋ ਕਹਿਣ ਦਾ ਭਾਵ ਵੀ ਇਹ ਇੱਕ ਜਿਵੇਂ ਕਹਿ ਲਓ ਜੀ ਇੱਕ ਜਿਵੇਂ ਆਪਾਂ ਕਹਿ ਲਈ ਨਾ ਕੋਈ ਪੋਇਜ਼ਨਿੰਗ ਦੁਆਰੀ ਦਵਾਈ ਹੋਵੇ ਅਤੇ ਉਹਦੇ ਆਪਾਂ ਕੋਟ ਕਰਕੇ ਕੈਪਸੂਲ ਬਣਾਉਂਦੇ ਹਾਂ ਇਹ ਕੈਪਸੂਲ ਆ ਠੀਕ ਹੈ ਦਿੱਤਾ ਹੋਇਆ ਸਹੀ ਲੋਕਾਂ ਨੂੰ ਠੀਕ ਸੋ ਜੋ ਚਾਹੁੰਦੇ ਆ ਤੁਹਾਡੇ ਸਾਹਮਣੇ ਹੀ ਹੈ ਅਮਰੀਕਾ ਕੈਨੇਡਾ ਅਤੇ ਆਸਟ੍ਰੇਲੀਆ ਦੇ ਵਿੱਚ ਇਹਨਾਂ ਨੇ ਇੱਥੋਂ ਜਾ ਕੇ ਰਾਜ ਕੀਤਾ ਉਹ ਜੋ ਲੋਕ ਨੇ ਯੁੱਧੀ ਪਿੱਛੇ ਬੈਠੇ ਹੋਏ ਨੇ ਅਤੇ ਲੜਾਈ ਲੜ ਰਹੇ ਨੇ ਇਹ ਚਾਹਣ 'ਤੇ ਅਫਗਾਨਿਸਤਾਨ 'ਚ ਪੰਗਾ ਪਾ ਲੈਣ ਇਹ ਚਾਹਣ 'ਤੇ ਇੰਡੀਆ ਨਾਲ ਦੋਸਤੀ ਪਾ ਲੈਣ ਇਹ ਚਾਹਣ 'ਤੇ ਪਾਕਿਸਤਾਨ ਦੀ ਮਦਦ ਕਰ ਦੇਣ ਇਹ ਚਾਹਣ 'ਤੇ ਮਤਲਬ ਕਿ ਇਹ ਚਾਹੁੰਦੇ ਵੀ ਇਹ ਜਿਹੜਾ ਖਿੱਤਾ ਹੈ ਖਾਸ ਤੌਰ ਜਿਹੜਾ ਸਾਊਥ ਏਸ਼ੀਆ ਦਾ ਉਹ ਇੱਕ ਮਾਈਨਸ ਨੇ ਉੱਥੇ ਮਾਈਨਸ ਭਾਵੇਂ ਹਰ ਦੁਨੀਆ ਦਾ ਚੀਜ਼ ਉੱਥੇ ਮਿਲਦੀ ਖਾਣ ਪੀਣ ਸੋਨਾ ਉੱਥੇ ਹੈ ਪਿੱਤਲ ਉੱਥੇ ਹੈ ਤਾਂਬਾ ਉੱਥੇ ਹੈ ਸਟੀਲ ਉੱਥੇ ਹੈ ਨਮਕ ਉੱਥੇ ਹੈ ਸਬਜ਼ੀਆਂ ਉੱਥੇ ਨੇ ਤਾਜ਼ੀਆਂ ਅਤੇ ਉਹ ਹਰ ਚੀਜ਼ ਹੈ ਉਹ ਜਿਹੜਾ ਇੰਡੀਆ ਹੈ ਇੱਕ ਅਨਨੈਚੁਰਲ ਸਟੇਟ ਹੈ ਔਰ ਇਹਨਾਂ ਦੀ ਜਿਹੜੀ ਕੰਸਟੀਟਿਊਸ਼ਨ ਹੈ ਉਹਦੇ ਵਿੱਚ ਜਿਹੜਾ ਖਾਸ ਤੌਰ 'ਤੇ ਸਿੱਖਾਂ ਨੂੰ ਬੋਧੀਆਂ ਨੂੰ ਅਤੇ ਜੈਨੀਆਂ ਨੂੰ ਅੱਛਾ ਇਹ ਕਾਨਸਟੀਟਿਊਸ਼ਨ ਦੀ ਇੱਕ ਹੈਗੀ 25 ਦੀ ਪੈਰਾਗ੍ਰਾਫ 2 ਉਹ 'ਚ ਲਿਖਿਆ ਸਿੱਖ ਬੋਧੀ ਅਤੇ ਜੈਨੀ ਹਿੰਦੂ ਧਰਮ ਦੀਆਂ ਸੰਪਰਦਾਵਾਂ ਹਨ ਨਾ ਕਿ ਖੂਨ ਅੱਛਾ ਜਿਸ ਵੇਲੇ ਸਾਡੀ ਕਿਸੇ ਬੱਚੇ ਬੱਚੀ ਦਾ ਵਿਆਹ ਹੁੰਦਾ ਹੈ ਉਹਨਾਂ ਦੀ ਕੋਰਟ ਦੇ ਵਿੱਚ ਹਿੰਦੂ ਮੈਰਿਜ ਐਕਟ ਦੇ ਅਧੀਨ ਵਿਆਹ ਹੁੰਦਾ ਅਤੇ ਤੁਹਾਡੇ ਬੱਚੇ ਤੁਹਾਡੇ ਜਿਹੜੇ ਸ਼ਾਦੀ ਹੈ ਉਹ ਸਿੱਖ ਰੀਤੀ ਰਿਵਾਜ਼ਾਂ ਨਾਲ ਹੁੰਦੀ ਹੈ ਪਰ ਤੁਹਾਡੇ ਹੱਥ 'ਚ ਜਿਹੜਾ ਉਹ ਹੁੰਦਾ ਸਰਟੀਫਿਕੇਟ ਉਹਦੇ 'ਤੇ ਲਿਖਿਆ ਹੁੰਦਾ ਹਿੰਦੂ ਮੈਰਿਜ ਐਕਟ ਅੱਛਾ ਠੀਕ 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 ਭਾਵੇਂ ਤੁਹਾਨੂੰ ਉਹ ਇਹ ਸਿੱਖ ਮੈਰਿਜ ਐਕਟ ਦੇ ਤੌਰ 'ਤੇ ਨਹੀਂ ਮੰਨਦੇ ਨਹੀਂ ਐਕਸੈਪਟ ਨਹੀਂ ਕਰਦੇ ਪਰ ਪਾਕਿਸਤਾਨ ਦੇ ਵਿੱਚ ਜੇਕਰ ਗੁਰਦੁਆਰੇ 'ਚ ਵੀ ਸਿੱਖ ਬੱਚੇ ਬੱਚੇ ਦੀ ਸ਼ਾਦੀ ਹੋਵੇ ਨਾ ਅਤੇ ਭਾਈ ਲਿਖ ਦੇਵੇ ਤਾਂ ਉੱਥੋਂ ਦੀ ਕੋਰਟ ਮੰਨ ਲੈਂਦੀ ਪਰ ਇੰਡੀਆ ਵਾਲੇ ਨਹੀਂ ਮੰਨਦੇ ਇੰਡੀਆ ਵਾਲੇ ਇੱਕ ਬੜਾ ਬਹੁਤ ਵੱਡਾ ਫਰਕ ਹੈ ਉੱਥੇ ਇਹ ਤੁਹਾਨੂੰ ਦੱਸਾਂ ਅੱਛਾ ਸਿੱਖਾਂ ਦੀ ਆਈਡੈਂਟੀ ਨੂੰ ਉਹਨਾਂ ਮੰਨਿਆ ਹੀ ਨਹੀਂ ਉਹਨਾਂ ਦੇ ਅਤੇ ਸਾਡੀ ਜਿਹੜੀ ਹੈ ਜਿਹੜੀ ਆਜ਼ਾਦੀ ਦੀ ਲੜਾਈ ਹੈ ਦੂਜਾ ਜਦੋਂ ਇਹ ਆਪਸ ਵਿੱਚ ਵੰਡ ਹੋਈ ਹੈ ਪਾਕਿਸਤਾਨ ਦੀ ਤਾਂ ਇਹਦੀ ਸੋ ਕਾਲਡ ਇੰਡੀਆ ਦੀ ਇਹਨਾਂ ਨੇ ਕਿਹਾ ਵੀ ਸੂਬੇ ਜਿਹੜੇ ਨੇ ਸਟੇਟਾਂ ਜਿਹੜੀਆਂ ਨੇ ਉਹ ਲੈਂਗੁਏਜ 'ਚ ਦੇ ਆਧਾਰ 'ਤੇ ਬਣਾਈਆਂ ਜਾਣਗੀਆਂ ਠੀਕ ਹੈ ਜਿਵੇਂ ਸਿੰਧ ਦੀ ਸਿੰਧੀ ਹੋ ਗਈ ਤੁਹਾਡੀ ਬਲੋਚ ਦੀ ਬਲੋਚਿਸ ਹੋ ਗਈ ਪੰਜਾਬ ਦੀ ਪੰਜਾਬੀ ਜਮਾਤ ਦੀ ਬੁਨਿਆਦ ਜਮਾਤ 'ਤੇ ਬਣਾ ਦਿੱਤੀ ਠੀਕ ਪਰ ਇਹਨਾਂ ਨੇ ਪੰਜਾਬ ਨੂੰ ਭਾਸ਼ਾ ਦੇ ਆਧਾਰ 'ਤੇ ਸੂਬਾ ਨਹੀਂ ਬਣਾਇਆ ਉੱਥੇ ਇਹਨਾਂ ਨੇ ਸਾਡੇ 'ਤੇ ਹਿੰਦ ਥੋਪੀ ਅੱਛਾ ਉਹ ਫਿਰ ਸਿੱਖਾਂ ਨੇ ਮੋਰਚਾ ਲਾਇਆ ਠੀਕ ਹੈ ਉਹਦੇ 'ਚ ਵੀ ਸਾਨੂੰ 55,000 ਬੰਦਿਆਂ ਨੂੰ ਜ਼ਿਲ੍ਹੇ 'ਚ ਜਾਣਾ ਪਿਆ ਸਿਰਫ ਇੱਕ ਉਸ ਧਰਤੀ ਦੀ ਬੋਲੀ ਨੂੰ ਕਾਨੂੰਨੀ ਤੌਰ 'ਤੇ ਮਾਨਤਾ ਦਿਵਾਉਣ ਵਾਸਤੇ ਸਾਨੂੰ ਲੜਾਈ ਲੜਨੀ ਪਈ ਸਿੱਖ ਦੀ ਤਾਂ ਗੱਲ ਹੀ ਛੱਡ ਦਿਓ ਨਾ ਠੀਕ ਹੈ ਖਾਲੀ ਜਿਹੜਾ ਉਸ ਮੁਲਕ ਦੀ ਜਿਹੜਾ ਇੱਕ ਜਗ੍ਹਾ ਇੱਕ ਹਿੱਸਾ ਜਿਹੜੀ ਜਿੱਥੇ ਜਿਹੜੀ ਜਿੱਥੇ ਕਿ ਹਿੰਦੂ ਵੀ ਪੰਜਾਬੀ ਬੋਲਦੇ ਆ ਮੁਸਲਮਾਨ ਵੀ ਪੰਜਾਬੀ ਬੋਲਦਾ ਸਹੀ ਕ੍ਰਿਸਚਨ ਵੀ ਬੋਲਦਾ ਹੈ ਧਰਮੀ ਹੈ ਧਰਮ ਨੂੰ ਨਹੀਂ ਮੰਨਣ ਵਾਲਾ ਉਹ ਵੀ ਬੋਲਦਾ ਹੈ ਪਰ ਅਫਸੋਸ ਕਿ ਜਿਹੜੇ ਸਾਡੇ ਸੋ ਕਾਲਡ ਹਿੰਦੂ ਭਰਾ ਨੇ ਜਿਹੜੇ ਉਹ ਬਰਦਮਸ਼ੁਮਾਰੀ ਹੋਈ ਲੋਕਾਂ ਨੂੰ ਪੁੱਛਿਆ ਗਿਆ ਵੀ ਤੁਹਾਡੀ ਮਾਂ ਬੋਲੀ ਕੀ ਹੈ ਹਿੰਦੂਆਂ ਨੇ ਆਪਣੀ ਮਾਂ ਬੋਲੀ ਜਾਣ ਬੁੱਝ ਕੇ ਇੰਝ ਲਿਖਾਈ ਮਰਨਾ ਪੰਜਾਬੀ 'ਚ ਜਿਉਣਾ ਪੰਜਾਬੀ 'ਚ ਖਾਣਾ ਪੰਜਾਬੀ 'ਚ ਹੈਂਜੀ ਗਾਲਾਂ ਪੰਜਾਬੀ 'ਚ ਕੱਢਣੀਆਂ ਤਿੰਨ ਗਾਲਾਂ ਦੀ ਸਾਡੀ ਮਾਂ ਬੋਲੀ ਹੁੰਦੀ ਹੈ ਉੱਥੇ ਉਹਨਾਂ ਨੇ ਹਿੰਦੀ ਲਿਖਵਾਈ ਹਿੰਦੀ ਲਿਖਵਾਈ ਠੀਕ ਅੱਛਾ ਮੈਨੂੰ ਮੈਂ ਤੁਹਾਡੇ ਕੋਲ ਮੈਨੂੰ ਮੈਂ ਪੜ੍ਹਿਆ ਤੁਹਾਡੇ ਮੁਤਾਬਿਕ ਤੁਹਾਡੇ 'ਤੇ ਇੰਡੀਅਨ ਸਰਕਾਰ ਜਿਹੜੀ ਉਸ ਵਕਤ ਦੀ ਸੀ ਉਹਨਾਂ ਨੇ 50,000 ਇਨਾਮ ਵੀ ਰੱਖਿਆ ਸੀ ਜ਼ਿੰਦਾ ਜਾਂ ਮੁਰਦਾ ਹਾਂਜੀ ਉਹ
नैचुरली देखो जी जिस जिस वे कोई भी आजादी की गल कर रहे हो जी गोरमेंट का अपना एक तरीका होंगे ठीक है भी थानू तीन चार ए जी वक्वादी अतवादी टैररिस्ट ए लफ्ज जो हाँ जी जरा यह भी बड़ा कट्टर कट्ट कट्टरवादी भी बड़े कट्टर जे है ने यहोज लफ्ज आम गल् होंगे ने और सानू इन्ह गलों का कोई तो साढ़े पहली बार सिर के मुल नहीं पे सिखा दे ठीक है ये पुराने मुल सिर पै गए खत्म सके ना हो एम शाह अब्दाली ने भी साढ़े सिर के मुल पाए ही 50,000 रुपये उन्हें 50 पाए जी 50,000 पाते हैं ठीक है साढ़े तो ये मुल सिर पै गए खत्म सके ना हो एक शीस से गिरद उठ पाते किसो वाह आजादी तहरीक स्टार्ट कर सू कोई इन्होंने गलों का नहीं रखे साढ़े वास एक तगमे है ठीक है सू कह टैररिस्ट यस वी आर वी प्राउड टू आई एम ए टैररिस्ट बट कह तरीका है वी आर टैररिस्ट असि टैरर के खिलाफ रजिस्ट करने वाले लोग हाँ ठीक है ठीक है अच्छा इंडिया का जो एक है जो जिस तरह हम गल की कि जड़ा उ अपने हक की आवाज़ उठाएगा वो एक लेबल ला दिता जाता है देखो जी नवी गल थी जिस वे गोरिया के खिलाफ लड़ाई लड़ी है उत्थे भगत सिंह जरा बड़ा वाला दहशतगर्द सगा ठीक है राजगुरु दहशतगर्द सी करतार सिंह साहबा सी ठीक है भी सन अजू साड़ी कौम के हीरे ने हीरे साढ़े वास्ते जिन्हें बेअंत सिंह सतवंत सिंह ने इंदिरा गांधी मारी है साढ़े वाले कौम के हीरे ने जनरल जिन्हें दरबार साहब से हमला किया है जनरल वैद्या ने सुखा से जिंदा सुखविंदर सिंह अरजिंदर सिंह जिन्हें जनरल वैद्या ने मारिया अकाल तख्त हमला जिन्हें किया दरबार साहब से उन्हें बुचा कराया सिखा ने वो साढ़े लिए हीरो ने जिन्होंने बेअंत सिंह पंजाब का रजिस्टर मारिया दिलावर सिंह हर ने वो साढ़े लिए हीरे ने सो कहने का भाव है भी साढ़े लिए कौम के शहीद है ठीक उस कौम के साढ़े एक बल्कि साड़ी एक जिन्होंने कह जायदाद है बोलो अच्छा तुम कि समझते कि तुम्हारी तहरीक इन्ने साल हो गए हैं तहरीक का कोई असर हो रहा है कोई देखो जिहड़ियां आजादी दियां लहरां ने ना इन्हां दियां कदे डेटा नहीं मिथिया जांदियां ठीक है तुम देखो 1857 का गदर सीगा वह फेल होया तो फिर जाके 1947-90 साल बाद ठीक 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 ये जिहड़ियां साडा काम है असी स्ट्रगल करते हैं ठीक है असी जदोजहद लड़नी है सही असी जायज की भावना लैके नहीं कर रहे असी एक उस धरती जिहड़ी धरती ते गुरु नानक ने सांझी वासता की गल की है ठीक जिथे बाबा फरीद जिथे साईं मियां मीर वर्गिया ने एक सांझ ते अल एक हवा अवल अल्लाह नूर अपाया कुदरत के सब बंदे एक नूर ते सब जग कौन पड़े उस धरती ते असी इहो जिहा समाज नूं इसो जी सोसाइटी नहीं सृजना चाहते हाँ जी सब इस सांझी वायरस लैन कोई ना दस बार आई हो सारे किटे नज़र आन कोई बहर आदा ना नज़र आए असं योजे एक समाज बना चाहते ठीक यही समाज की गल प्रॉफिट हसन मोहम्मद साहब ने लिखी सी जो उन्होंने कहा है भाई रब एक है किसी गुलाम ना बनाओ ठीक अज जी गुलामी है यदा तरीका बदल गया उदो गुलामी का तरीके होर सन हूँ गुलामी का तरीका मटीरियलिज्म ठीक है हूँ मटीरियलिज्म है सही तो ह्यूमन आर्ट का नाम लिया जाता है पर ह्यूमन आर्ट वायरस के उत्ते कोई बोलता नहीं अब तुहाडे सामने जो कश्मीर दे विच होया कितने संसार का ह्यूमन आर्ट कितने मर गया कितने सुता है यूनाइटेड नेशन जे कि इराक जां लीबिया च इधर उधर गल झट उत्थे जी ह्यूमन यूनाइटेड नेशन दी फौजां चली जाए वाय नॉट दे आर इंटरफेरिंग देयर लेकिन सरदार जी मैं गल करांगा तुसीं कश्मीर का जिक्र किया कश्मीर के हूँ तकरीबन अज असीं हुण गल कर रहे हैं 55 दिन तो ज़्यादा हो गए हैं करफ्यू लगा तकरीबन 88 से 90 के करीब बंदे शहीद हो गए हैं 1500 से 1800 लोग जड़े ने उन्होंने उन्होंने जी बिनाई खत्म हो गई अखा तो बिल्कुल अपाहज हो गए और मैं यह जिक्र कर रहा तुम यूनाइटेड नेशन का या जड़िया एन जी ओज़ ने ह्यूमन राइट्स दी सारे लोग जड़े ने यह जान बुझ के दड़ बट के बैठे अमरीका ने जो बयान दिता है बजाय के जे पाकिस्तान ने ये क्या भी उत्थे इमिग्रेंट वायलेंस हो रही है जी तो बजाय कि अमरीका ने कोई चज की गल करता वो अपनी स्किन नूं बचाने वास्ते कह रहा जी नहीं जी ये दोनों मुल्कों का मामला बह के कर बेवकूफ जिहड़े बंदे बच्चे उत्थे रोज मर रहे हैं पहला उन्हां दी गल करो बहना तो एक पासे रहा ना तो बाद दीआं गल्लां ने सही गल तुसीं जिवें कह रहे हो भी इत्थे तुहानूं हुण कश्मीर दे विच नज़र आ रहे हैं पर साढ़े पंजाब दे विच वी
25,000 सिख नौजवान इन्होंने अनआइडेंटिफाइड कर बाड़ी कह मारिया। अज पंजाब दे विच इन्ना कु कांड करता है भी कई जसड़ा विचों कई कई साल मावां ने जंजा नहीं छड़ियां, मुंडे खत्म करते मार के इन्होंने पंजाब च, बल्कि जंग जेशन नूं इन्होंने मलियां मेल करता पंजाब च, खास मकसद पेश करके भी सिखां नूं इन्हां दी नौजवान पीढ़ी ने खत्म करती जाए। 25,000 नौजवान उन्होंने एक अणपछातियां लाशा कह के फट के मार के उन्होंने जला दिता। माँ ने मापे उन्होंने पता जुदे है कि नहीं है, यह हाथ इन्होंने रुका नहीं किया है। अज मावं डरदिया ने अपने बच्चे घरों कढ़ने तो भी, अच्छा पर यह नहीं जो अज पंजाब उत्थे जो खालिस्तान की गल नहीं होंगी, पर यदा मतलब यही उत्थे उत्थे जी अग है ना वो थले कखा के थले जी सुलग रही है, ठीक उत्थे कदों भाबड़ मच जाना नोबड़ी ठीक, और इन्नी कु अग थले हैगी अंदर जिमें आप कह रहे धरती के अंदर लावा होंगे तो जो फट फटदा है और ऐ फटदा भी उत्थे आसमान जाके लग जाता। पंजाब की साड़ी हालत यही है, वो लावा जोड़ा असी एडी जो नीह उदियाँ शहादत दतिया हुई ने अग इन्नी कु धरती अंदर लावा बलिया है, वो जी 25,000 सिख नौजवानों दाशा साड़ के धरती के दफनाइया ने जो भी उन्हों की मिट्टी उस धरती लड़ी है वो मिट्टी का धरती लावा बन के एक दिन पाट के इस बहमनी विचारधारा के पड़छे उड़ा के रख देगा। ठीक ठीक, जिन्ना दबाओगे किसी तहरीक वो पड़छे इन्होंने पड़छे उड़ा के रख दूंगा, क्योंकि इन्होंने इन्होंने जैनियों वेख्या, इन्होंने बोधियों एक चप देखा जाए कि बुद्ध धर्म इतने पैदा होया इंडिया तो अच्छ जापान हैगा थाईलैंड हैगा पर हिंदुस्तान घूमने उठ जाए इन्हों सिखा के पहली बार वाप है, और जी सिख सोच है वो इन दोनों सोचा डिफरेंट है। ठीक है, क्योंकि साढ़े ये है असी बिल्कुल किसी को असी नहीं चाहते मारना, जिमें गुरु नानक ने सब के रब के रूप है, पर गुरु गोबिंद सिंह महाराज की गल कही है क्यों कर अज हमां हिलते दर गुजस्त हलालस्त मुरद वा शमशीर दस्त, जदों शांति के पीस के सारे तरीके खत्म हो जाए तो उदो शमशीर हाथ चुकना चाहिए। ठीक है, इस करके सिख धर्म जोड़ा वो मीरी से पीरी का धर्म है। ठीक है, साढ़े लिए मजहब भी है और राजनीति भी है, और साढ़े हाथ असी अभी शस्त्र नहीं त्यागे, ठीक है शस्त्र साढ़े कोल ने पर असी कदे भी अग्रेसिव लड़ाई नहीं लड़ा, असी डिफेंसिव लड़ाई लड़ा बेहतरीन। ठीक, अपनी अपनी होंद में जो खतरा पवेगा फिर भावें दुनिया दियाँ लसेंस लैन वाली सरकार यूनाइटेड नेशन दियाँ लसेंस नहीं फिर सू रब के लसेंस है, अभी क्योंकि असी अकाल दे उस अल्लाह ताला दे उस खुदा दे वाहिगुरू के पुत्र हाँ जिदा जिदा राज हमेशा होंगे असी वो राज के थले असी खालसा वी आर अंडर द अकाल पुरख। ठीक है, ठीक अच्छा सरकार जी यह दसो मैनू के इंडिया के अंदर जड़िया तहरीक चल रही ने वो कई सालों तो चल रही ने, उन जिस तरह तुम जिक्र किया कि 25,000 या इस तो कुछ थोड़ा ज्यादा सिख नौजवानों खत्म किया गया, एक आदाद दस इस तो ज्यादा भी हो सकते हैं, तो बहुत अजीब है। इसे तरह कश्मीर के अंदर भी उन्होंने एक धियां भैन की त्रुटि गई है, यही हाल पंजाब चो है, को मैं कहना चंगा नहीं समझता, ठीक को बच्चा धियां की गल करिए गलत बन जाती है, इन्हें कला नहीं किया, इन्होंने नागालैंड धियां भैन की लुटी है, इन्हों की फौज ने मणिपुर से जाके लुटी है, इन्होंने तमिलनाडु में लुटी जाके, इन्होंने की गुनाह नहीं किया, बंगलादेश जाके इन्होंने झूठी मुक्ति मैनी बना के उन्होंने पंगा पाया जी, फिर तमिलों एक पास ट्रेनिंग खुद दी है राजीव गांधी ने दो पास जाके तो उन्होंने धियां भैन की लुटी उन्होंने मारे गए, इन्हों का पंगा हर थान हूँ देखो ये बकवासबाजी कर रहे हैं बलूचिस्तान बारे जी, बकवासबाजी कर रहे हैं बारे गिलगित बारे जी, हू द हेल यू आर, तुम अपनी गल करो तुहाडे अंदर नागालैंड त्रिपुरा अरुणाचल असाम मेघालय मिजोरम ते मणिपुर पंजाब कश्मीर किनिया स्टेटा ने जड़िया तुहाडे नाल लड़ना चाहते, उत्थे चलो असी तो कश्मीरी हो गए मुसलमान असी हो गए सिख साडा मतलब लग गया, वट अबाउट द अदर स्टेट्स दे आर ऑल दे आर हिंदू दे डोंट वांट टू लीव विद द हिंदूस, बड़ा वैलिड पॉइंट है सरदार जी कि वो हिंदू ने वो भी नहीं तुहाडे नाल रहना चाहते भी नाल नहीं रहना चाहते, लेकिन इसके बावजूद इंडिया अपने अंदर के मसाल छड़ के पाकिस्तान या दूसरी कंट्री देखो जी जो आरएसएस है ना
ਤਾਰ ਸਰ ਜਿਹੜੀ ਹੈ ਇਹਦੀ ਸੋਚ ਜਿਹੜੀ ਹੈ ਉਹ ਹਿਟਲਰ ਵਾਲੀ ਹੈ। ਠੀਕ ਹੈ, ਅਸੀਂ ਇੱਕ ਡੈਮੋ ਅੰਡਰ ਦਾ ਸ਼ੈਡੋ ਆਫ ਡੈਮੋਕ੍ਰੇਸੀ ਮੈਂ ਇੱਕ ਡੀਵੀਡੀ ਤਿਆਰ ਕੀਤੀ, ਮੈਂ ਯੂਨਾਈਟਡ ਨੇਸ਼ਨ ਵਿਖਾ ਕੇ ਹਾਂ। ਠੀਕ ਹੈ, ਉਹ ਦੇਖੋ ਇਹ ਹਿਟਲਰ ਦਾ ਵੀ ਸਵਾਸਤਕਾ ਨਿਸ਼ਾਨ ਹੈ ਅਤੇ ਇਹਦਾ ਆਰਐਸਐਸ ਦਾ ਵੀ ਹੋਈ ਹੈ। ਠੀਕ ਹੈ, ਦੋਨਾਂ ਦੇ ਕੋਈ ਨਿਸ਼ਾਨ ਨਹੀਂ, ਇਹਨਾਂ ਦੀ ਸੋਚ ਬਿਲਕੁਲ ਉਹਦੀ ਹਿਟਲਰ ਦੀ ਸੋਚ ਹੈ। ਮੋਦੀ ਜਿਹੜਾ ਇਹ ਦੁਨੀਆ ਦੇ ਉੱਤੇ ਦੂਜਾ ਹਿਟਲਰ ਹੈ, ਔਰ ਮੈਂ ਦਾਅਵੇ ਨਾਲ ਕਹਿੰਦਾ ਵੀ ਇਹ ਜਾਣੇ ਇਹਨਾਂ ਨੂੰ 70 ਸਾਲ ਹੋਏ ਨੇ ਰਾਜ ਬਣੇ ਨੂੰ ਅਤੇ 700 ਸਾਲ ਗੁਲਾਮ ਰਹੇ ਨੇ, ਮੈਨੂੰ ਨਹੀਂ ਲੱਗਦਾ ਵੀ ਇਹ 100 ਸਾਲ ਵੀ ਪੂਰੇ ਕਰਨਗੇ। ਅੱਛਾ, ਜੋ ਜਿਸ ਤਰੀਕੇ ਨਾਲ ਚੱਲ ਰਿਹਾ ਸਵਾਲ ਹੀ ਨਹੀਂ ਪੈਦਾ ਹੁੰਦਾ। ਠੀਕ, ਇਹ ਲਿਖ ਰਿਹਾ ਜੀ, ਅਜੇ ਅਸੀਂ ਕਹੀ ਮੈਂ ਸਵੇਰੇ ਹੋਣਾ ਨਹੀਂ ਹੋਣਾ, ਸਾਡੀ ਉਮਰ ਵੀ ਖਤਮ ਹੋ ਗਈ ਆ ਜੀ, ਤੂੰ ਇੱਥੇ ਅਜੇ ਜਵਾਨ ਜੇ, ਤੂੰ 33 ਸਾਲ ਜਿਹਨਾਂ ਤੋਂ ਯਾਦ ਕਰੋ ਕਿ ਹਾਂ ਕੋ ਇੱਕ ਬੰਦੇ ਨੂੰ ਗੱਲ ਕਹੀ ਸੀਗੀ, ਇਹਨਾਂ ਦਾ ਇਹ ਨਜ਼ਰ ਨਹੀਂ ਆਉਣਗੇ, ਇਹ ਠੁੱਠਾ ਚੁੱਕੇ ਨਾ ਮੰਗਦੇ ਰਹੇ ਮੇਰਾ ਨਾਮ ਤਾਂ। ਸਰਦਾਰ ਜੀ ਦੇਖੋ, ਗੁਜਰਾਤ ਦੇ ਅੰਦਰ ਨਰਿੰਦਰ ਮੋਦੀ ਨੇ 5000 ਬੰਦਾ ਮਰਵਾਇਆ, ਉਹ ਪ੍ਰਾਈਮ ਤੁਸੀਂ ਇੱਕ ਗੱਲ ਛੱਡੋ ਜੀ, ਗੁਜਰਾਤ ਦੀ ਛੱਡੋ, 2007 ਵਿੱਚ ਇਹਨਾਂ ਨੇ ਉੜੀਸਾ ਦੇ ਅੰਦਰ 90 ਚਰਚਾਂ ਨੂੰ ਜਿੱਦਣ ਕ੍ਰਿਸਮਿਸ ਵਾਲੇ ਦਿਨ 90 ਚਰਚਾਂ ਢਾਏ ਆ, 50,000 ਕ੍ਰਿਸਚਨਾਂ ਨੇ ਆਪਣੀ ਜਾਨ ਜੰਗਲਾਂ 'ਚ ਜਾ ਕੇ ਬਚਾਈ ਆ, ਉੱਥੋਂ ਦੇ ਪਾਦਰੀ ਮਾਰੇ ਨੇ, ਇਹਨਾਂ ਕਿਹੜੀ ਕੀਤਾ ਬੋਧੀਆਂ 'ਤੇ ਜਾ ਕੇ। ਇਸ ਸੱਚ ਬ੍ਰਾਹਮਣਾਂ ਨੇ ਬੋਧੀਆਂ ਦੇ ਮੱਠ ਦਾ ਆਇਆ ਸੀਗੇ, ਬੋਧੀ ਜਿਉਂਦੇ ਸਾੜੇ ਇਹਨਾਂ ਨੇ, ਜਿਉਂਦੇ ਸਾੜੇ। ਠੀਕ, ਤਦ ਬੁੱਧ ਧਰਮ ਉੱਥੋਂ ਨੜ ਕੇ ਅਤੇ ਬਾਹਰ ਜਾ ਕੇ ਪਹਾੜਾਂ 'ਤੇ ਗਿਆ, ਚਾਈਨਾ 'ਚ ਚਲਾ ਗਿਆ, ਇੱਧਰ ਚਲਾ ਗਿਆ, ਇਹਨਾਂ ਬ੍ਰਾਹਮਣਾਂ ਬ੍ਰਾਹਮਣਿਜ਼ਮ ਨੇ। ਪਰ ਇਹ ਬ੍ਰਾਹਮਣ ਜਿਹੜਾ ਕੱਛੂ ਕੰਮ ਹੈ ਨਾ, ਇਹਨੂੰ ਹੁਣ ਸਿੱਖ ਜਿਹੜਾ ਨਾ ਇਹ ਇਹੋ ਜਿਹਾ ਹੋਇਆ ਮੁਕੁੱਟ ਟੱਪੂਗਾ, ਕਿਉਂਕਿ ਜਿੱਦਣ ਗੁਰੂ ਨਾਨਕ ਦੇਵ ਜੀ ਨੇ ਜਨੇਊ ਲਾ ਕੇ ਇੱਕ ਰੱਬ ਦੀ ਗੱਲ ਕੀਤੀ ਹੈ, ਸਾਡੀ ਦੁਸ਼ਮਣੀ ਉਦਣ ਦੀ ਬ੍ਰਾਹਮਣ ਦੇ ਨਾਲ ਪੈ ਚੁੱਕੀ ਹੈ। ਠੀਕ, ਆਰਐਸਐਸ ਦਾ ਮਕਸਦ ਸਿਰਫ ਕਤਲੋ ਗਾਰਦ, ਉਹ ਕਹਿੰਦੇ ਜੀ ਹਿੰਦੀ ਹਿੰਦੂ ਐਂਡ ਹਿੰਦੁਸਤਾਨ, ਬਸ ਉਹ ਕਹਿੰਦੇ ਕੰਨਿਆ ਕੁਮਾਰੀ ਸੇ ਤੱਕ ਕਸ਼ਮੀਰ ਤੱਕ ਏਕ ਹੈ। ਮੈਂ ਮਾਨਣਾ ਚਾਹਾਂਗਾ ਤੁਹਾਡੇ ਕੋਲ ਇੱਕ ਸਵਾਲ, ਮੈਂ ਥੋੜ੍ਹਾ ਜਿਹਾ ਚੇਂਜ ਕਰਨਾ ਕਿ ਇਹਨਾਂ ਨੇ ਜਿਹੜਾ ਸੋਰੀ ਇੱਕ ਬਹੁਤ ਸਾਰੀ ਜਗ੍ਹਾ 'ਤੇ ਗੱਲ ਸੁਣੀ ਗਈ, ਉਹਨਾਂ ਨੇ ਵਜ਼ੀਰਾਂ ਦੇ ਬਿਆਨ ਦਿੱਤੇ ਨੇ ਕਿ ਪਾਕਿਸਤਾਨ ਜਿਹੜਾ ਉਹ ਖਾਲਿਸਤਾਨ ਵਾਸਤੇ ਜਾਂ ਸਿੱਖਾਂ ਨੂੰ ਸਪੋਰਟ ਕਰ ਰਿਹਾ, ਕਿੰਨੀ ਗੱਲ? ਦੇਖੋ ਜੀ, ਪਾਕਿਸਤਾਨ ਦੀ ਜਿਹੜੀ ਗੱਲ ਹੈ, ਜੇ ਸਾਨੂੰ ਕੋਈ ਦੁਨੀਆ ਦੇ ਮੁਲਕ ਨੇ ਕਿਸੇ ਸਪੋਰਟ ਨਹੀਂ ਕੀਤੀ ਹੈਗੀ, ਅਤੇ ਸਿਰਫ ਇੰਨਾ ਜ਼ਰੂਰ ਹੈ ਵੀ ਮੈਂ 1994 ਤੋਂ ਜਾਂ ਉਸ ਤੋਂ ਪਹਿਲਾਂ ਪਾਕਿਸਤਾਨ ਜਾਂਦਾ, ਜਿਹੜੇ ਪਾਕਿਸਤਾਨ ਦੇ ਗੁਰਦੁਆਰੇ ਹੈ ਉਹਦੀ ਅਸੀਂ ਵਰਲਡ ਮੁਸਲਿਮ ਸਿੱਖ ਫੈਡਰੇਸ਼ਨ ਮੈਂ ਬਣਾਈ, ਮੈਂ ਚੇਅਰਮੈਨ ਹਾਂ। ਠੀਕ ਹੈ, ਭਾਵੇਂ ਉਹ ਜਨਰਲ ਪਵੇਜ਼ ਸੀ, ਭਾਵੇਂ ਜ਼ਿਲ੍ਹਾ ਹੱਕ ਸੀ, ਭਾਵੇਂ ਹੋਰ ਸੀ, ਸਾਡੇ ਜਿਹੜੇ ਗੁਰਦੁਆਰੇ ਨੇ ਉਹਨਾਂ ਦੀ ਦੇਖਭਾਲ ਚੰਗੀ ਹੈ, ਉੱਥੇ ਸਿੱਖਾਂ ਦੀ ਚੰਗੀ ਹੈ, ਇਸ ਮਦਦ ਕੀਤੀ ਜਾਂਦੀ ਹੈ। ਹਾਂ, ਉੱਥੇ ਜਾ ਕੇ ਜਦੋਂ ਜੱਥੇ ਆਉਂਦੇ ਆ ਇੰਡੀਆ ਤੋਂ, ਅਸੀਂ ਆਪਣੇ ਗੁਰਦੁਆਰਿਆਂ 'ਚ ਜਾ ਕੇ ਉੱਥੇ ਖਾਲਿਸਤਾਨ ਦੀ ਗੱਲ ਕਰਦੇ ਹਾਂ। ਠੀਕ, ਬਾਕੀ ਤੁਹਾਡੇ ਕੋਲ ਆ ਜਿਹੜੇ ਨੇ ਭਰਾ ਉੱਥੇ ਇੰਟਰਵਿਊ ਦੇ ਗਈ ਹੈ, ਉਹ ਇੰਨੀ ਗੱਲ ਤੋਂ ਇੰਡੀਆ ਜਿਹੜੇ ਆ ਪਿੜਦੇ ਵੀ ਆ, ਪ੍ਰੋਪਗੈਂਡਾ ਬਣਾ ਰਹੇ। ਪਰ ਦੇਖੋ ਹੁਣ ਆਪਾਂ ਇੱਥੇ ਇੰਗਲੈਂਡ 'ਚ ਬੈਠੇ, ਮੈਂ ਇੱਥੇ ਇਨ ਐਗਜ਼ਾਈਲ ਅੰਡਰ ਦਾ ਜਨੇਵਾ ਕਨਵੈਨਸ਼ਨ 1951, ਜੇਕਰ ਕੱਲ੍ਹ ਨੂੰ ਖੁਦਾ ਨਾ ਖਾਸਤਾ ਮੈਂ ਇੰਗਲੈਂਡ ਤੋਂ ਉੱਥੇ ਜਾ ਕੇ ਰਹਿਣਾ ਚਾਹਵਾਂ ਪਾਕਿਸਤਾਨ 'ਚ, ਮੈਂ ਉੱਥੇ ਵੀ ਰਹਿ ਸਕਦਾ? ਠੀਕ, ਮੈਂ ਸਟਿਲ ਆਇਆ, ਮੈਂ ਰਿਫਿਊਜੀ ਸਟੇਟਸ, ਮੈਂ ਨੈਸ਼ਨੈਲਿਟੀ ਨਹੀਂ ਰਹੀ। ਠੀਕ, ਇਫ ਜੇਕਰ ਮੈਨੂੰ ਇੰਡੀਆ, ਕਿਉਂਕਿ ਜੇਕਰ ਪਾਕਿਸਤਾਨ ਨੂੰ ਵੀ ਪੂਰਾ ਹੱਕ ਹੈ ਵੀ ਜੇਕਰ ਮੈਂ ਉੱਥੇ ਜਾ ਕੇ ਕਿਸੇ ਕੋਰਟ ਵਿੱਚ ਜਾ ਕੇ ਐਪਲੀਕੇਸ਼ਨ ਪਾਉਣਾ ਪੋਲੀਟੀਕਲ ਅਸਾਈਲਮ ਵਾਸਤੇ, ਉਹ ਮੇਰਾ ਕੋਰਟ 'ਚ ਕੇਸ 'ਚ ਆਵੇਗਾ। ਸਹੀ, ਜੇ ਵਾਕਈ ਮੇਰੀ ਮੈਨੂੰ ਖਤਰਾ ਹੋਵੇਗਾ ਤਾਂ ਉਹ ਕੋਰਟ ਦਾ, ਕਿਉਂਕਿ ਇੱਥੇ ਜਦੋਂ ਮੈਂ ਆਇਆ ਹਾਂ ਨਾ, ਇੱਥੋਂ ਦੀ ਹੋਮ ਆਫਿਸ ਨੇ ਮੈਨੂੰ ਕਿਹਾ ਵੀ ਨਹੀਂ ਤੂੰ ਕ੍ਰਿਮੀਨਲ ਹੈ ਤਾਂ ਤੂੰ ਉੱਥੇ ਵਾਪਸ ਚਲਾ ਜਾ, ਪਰ ਨਹੀਂ ਕੋਈ ਇੱਥੇ ਲਾਅ ਹੈ। ਫਿਰ ਮੈਂ ਜੁਡੀਕੇਟਰ 'ਤੇ ਗਿਆ, ਜੁਡੀਕੇਟਰ ਨੇ ਮੇਰਾ ਕੇਸ ਪਾਸ ਕੀਤਾ, ਕਹਿੰਦਾ ਨਹੀਂ ਇਹ ਬੰਦਾ ਪੋਲੀਟੀਕਲ ਹੈ, ਇਜ਼ ਨਾਟ ਅ ਕ੍ਰਿਮੀਨਲ। ਠੀਕ ਹੈ, ਫਿਰ ਇੱਥੋਂ ਦੀ ਹੋਮ ਆਫਿਸ ਨੇ ਫਿਰ ਮੇਰੇ ਖਿਲਾਫ਼ ਕੇਸ ਕੀਤਾ, ਫਿਰ 3 ਜੱਜ ਬੈਠੇ ਵੱਡੇ। ਠੀਕ, ਮੈਂ ਕਿ ਉੱਥੇ ਗਿਆ ਤਾਂ ਹੋਮ ਆਫਿਸ ਵਾਲੇ ਆਏ, ਉਹਨੂੰ 5 ਮਿੰਟ ਦਿੱਤੇ, ਭਾਈ ਤੂੰ ਦੱਸ ਵੀ ਇਹ ਬੰਦਾ ਕ੍ਰਿਮੀਨਲ ਹੈ, ਕਹਿੰਦੇ ਪੋਲੀਟੀਕਲ, ਕਹਿੰਦਾ ਠੀਕ ਹੈ ਭਾਈ ਇਹਦਾ ਹੱਕ ਹੈ ਸਬੂਤ ਕਰਿਆ ਹੁੰਦਾ, ਅੰਡਰ ਦਾ ਜਨੇਵਾ ਕਨਵੈਨਸ਼ਨ 1951। ਇੱਥੇ ਹਾਂ ਅਸੀਂ ਪਾਕਿਸਤਾਨ ਦੀ ਗੌਰਮੈਂਟ ਨੂੰ ਇਹ ਅੱਜ ਦੇ ਪ੍ਰੋਗਰਾਮ ਤੋਂ ਮੈਂ ਨਵਾਜ਼ ਸ਼ਰੀਫ ਨੂੰ ਕਹਿੰਦਾ, ਦੂਜੇ ਭਰਾ ਨੂੰ ਕਹਿੰਦਾ, ਤੁਸੀਂ ਪੰਜਾਬੀ ਜੇ ਸਾਡੇ ਕਲਚਰ ਨਾਲ ਮਿਲਦੇ ਹੋ, ਤੁਸੀਂ ਵੀ ਘਰਾਬ ਨੂੰ ਮੰਨਦੇ ਹੋ, ਤੁਹਾਡੇ ਅੱਗੇ ਬੇਨਤੀ ਹੈ ਵੀ ਕੱਲ੍ਹ ਨੂੰ ਕੋਈ ਸਿੱਖ ਦਾ ਬੱਚਾ ਉੱਥੇ ਜਾਵੇ ਤਾਂ ਰੱਬ ਦੇ ਵਾਸਤੇ ਅੰਡਰ ਦਾ ਜਨੇਵਾ ਕਨਵੈਨਸ਼ਨ, ਤੁਸੀਂ ਕਸ਼ਮੀਰ ਦੀ ਗੱਲ ਕਰਦੇ ਹੋ, ਐਲਾਨੀਆ ਤੌਰ 'ਤੇ ਸਿੱਖਾਂ ਨੂੰ ਉੱਥੇ ਜਿਹੜੀ ਹੈ ਪੋਲੀਟੀਕਲ ਸਹਿਮ ਦੇਣੀ ਚਾਹੀਦੀ ਹੈ, ਪਾਕਿਸਤਾਨ ਬਿਲਕੁਲ ਦੇਣੀ ਚਾਹੀਦੀ। ਬਿਲਕੁਲ ਠੀਕ, ਅਤੇ ਤਦ ਪਤਾ ਲੱਗਿਆ ਹਾਂ ਬਈ ਹਾਂ ਸਾਨੂੰ ਜਿਹੜੀ ਪਾਕਿਸਤਾਨੀ ਕੌਮ ਹੈ ਉਹ ਹਮੇਸ਼ਾ ਮਦਦ ਕਰਦੀ ਹੈ, ਔਰ ਪਾਕਿਸਤਾਨੀ ਗੌਰਮੈਂਟ ਵੀ ਸਿੱਖਾਂ ਦੇ ਗੁਰਦੁਆਰਿਆਂ ਵਾਸਤੇ ਸਿੱਖਾਂ ਦੀ ਇੱਜ਼ਤ ਮਾਣ ਕਰਦੀ ਹੈ। ਪਰ ਜਿੱਥੋਂ ਤੱਕ ਪੋਲੀਟੀਕਲ ਓਪਨਲੀ ਗੱਲ ਹੈ ਨਾ, ਰਿਫਿਊਜੀ ਸਟੇਟਸ ਦੇਣਾ, ਨਾਲੇ ਕੋਈ ਪਾਕਿਸਤਾਨ ਨੇ ਸਾਡੇ 'ਤੇ ਸਹਾਨ ਨਹੀਂ ਕਰਨਾ, ਇਹ ਇੱਕ ਆਲਰੇਡੀ, ਕਿਉਂਕਿ ਪਾਕਿਸਤਾਨ ਇਜ਼ ਆਲਸੋ ਮੈਂਬਰ ਆਫ ਦਾ ਯੂਨਾਈਟਿਡ ਨੇਸ਼ਨ।
ਦੇ ਹੋਣ ਦੇ ਨਾਤੇ ਉੱਥੇ ਉੱਥੇ ਦੇ ਲਾਅ ਦੇ ਮੁਤਾਬਕ ਅਸੀਂ ਪੋਲੀਟੀਕਲ ਅਸਾਈਲਮ ਉੱਥੇ ਅਪਲਾਈ ਕਰ ਸਕਦੇ ਹਾਂ। ਜੇ ਸਾਡਾ ਕੋਈ ਕੱਲ੍ਹ ਨੂੰ ਬੱਚਾ ਇੰਡੀਆ 'ਚ ਤੰਗ ਹੁੰਦਾ, ਅੱਜ ਵੀ ਹੋ ਰਹੇ ਨੇ, ਉੱਥੇ ਜਾਂਦਾ, ਮੇਰੀ ਰਿਕੁਐਸਟ ਉਹਨਾਂ ਨੂੰ ਐਜ਼ ਏ ਇੱਕ ਸਿੱਖ ਆਰਗਨਾਈਜੇਸ਼ਨ ਹੋਣ ਦੇ ਨਾਤੇ ਵੀ ਘੱਟੋ ਘੱਟ ਉਹਨਾਂ ਬੱਚਿਆਂ ਨੂੰ ਉੱਥੇ ਜਿਹੜੀ ਆ ਪਨਾਹ ਦਿੱਤੀ ਜਾਵੇ। ਸਹੀ, ਔਰ ਉਹਨਾਂ ਨੂੰ ਪਨਾਹ ਕੀ ਦਿੱਤੋ, ਅਤੇ ਜੇ ਤੁਸੀਂ ਉੱਥੇ ਲੱਖਾਂ ਤਾਦਾਦ 'ਚ ਅਫਗਾਨੀਆਂ ਨੂੰ ਰੱਖ ਸਕਦੇ ਹੋ ਤਾਂ ਸਿੱਖਾਂ ਨੂੰ ਕਿਉਂ ਨਹੀਂ? ਅਤੇ ਇਹ ਵੀ ਚਲੋ ਵੀ ਅਸੀਂ ਤੁਹਾਡੇ ਜਾਏ ਹਾਂ, ਸਾਡੀ ਅਤੇ ਤੁਹਾਡੀ ਜਿਹੜੀ ਚੀਮੇ ਚੱਠੇ ਬਾਜੂ ਅਸੀਂ ਸਿੱਖ ਵੀ ਤੋਂ ਵੀ ਹੈਗੇ ਹਾਂ, ਚਲੋ ਸਾਡਾ ਮਜ਼ਹਬ ਨਹੀਂ ਮਿਲਦਾ, ਸਾਡੀਆਂ ਬੋਲੀ ਗੋਤਾਂ ਸਾਡੀ ਹਰ ਕਲਚਰ ਤਾਂ ਸਾਡਾ ਇੱਕੋ ਹੈ ਨਹੀਂ ਇੱਕ, ਬਿਲਕੁਲ। ਇਸ ਕਰਕੇ ਚਾਹੀਦਾ ਇਹਨਾਂ ਨੂੰ ਸਿੱਖਾਂ ਵਾਲੇ ਵੀ ਜਿਹੜੇ ਜੇ ਕੋਈ ਬੱਚਾ ਤੋਂ ਔਖਾ ਹੋ ਕੇ ਜਾਂਦਾ ਉੱਥੇ ਜਾਂ ਕੋਈ ਬੰਦੇ ਜਾਣ ਉਹਨਾਂ ਨੂੰ ਬਕਾਇਦਾ ਤੌਰ 'ਤੇ ਜੋ ਪੋਲੀਟੀਕਲ ਅਸਾਈਲਮ ਵਾਸਤੇ ਅਪਲਾਈ ਕਰਨ ਉੱਥੋਂ ਦੀ ਗੌਰਮੈਂਟ ਨੂੰ ਚਾਹੀਦਾ ਉਹਨਾਂ ਦਾ ਪੂਰਾ ਧਿਆਨ ਰੱਖਣ। ਅੱਛਾ, ਤੁਹਾਡਾ ਜਿਸ ਤਰ੍ਹਾਂ ਕਸ਼ਮੀਰ ਦਾ ਯੂਐਨਓ 'ਚ ਮਸਲਾ ਗਿਆ, ਤੁਹਾਡਾ ਕੋਈ ਤੁਸੀਂ ਕੋਈ ਕੋਸ਼ਿਸ਼ ਕੀਤੀ ਹੈ? ਅਸੀਂ ਸਾਰੇ ਪਾਸੇ ਕੋਸ਼ਿਸ਼ ਕੀਤੀ ਹੈ ਜੀ, ਕਰ ਰਹੇ ਹਾਂ, ਅਸੀਂ ਲੱਗੇ ਹੋਏ ਹਾਂ। ਠੀਕ ਹੈ, ਪਰ ਤੁਹਾਨੂੰ ਪਤਾ ਇੰਡੀਆ ਦੇ ਆਪਣਾ ਇੰਨਾ ਕੁ ਪੈਸਾ ਲਾਇਆ ਆ, ਨਕਲੀ ਸਿੱਖ ਬਣਾਏ ਨੇ, ਅੱਛਾ ਨਕਲੀ ਮੁਸਲਮਾਨ ਕਸ਼ਮੀਰੀ ਬਣਾਏ ਨੇ, ਠੀਕ ਯੂਨਾਈਟਡ ਸਟੇਟਸ 'ਚ ਬੈਠੇ ਆ, ਉਹਨਾਂ ਨਕਲੀਆਂ ਐਨਜੀਓਜ਼ ਬਣਾਈਆਂ ਹੋਈਆਂ ਨੇ। ਠੀਕ ਹੈ, ਯਾਨੀ ਉਹਨਾਂ ਦਾ ਤਸੱਲਤ ਕਿਸੇ ਨਾ ਕਿਸੇ, ਪਰ ਜਿਸ ਢੰਗ ਨਾਲ ਦੇਖੋ ਜਿਸ ਢੰਗ ਨਾਲ ਇੰਡੀਆ ਪ੍ਰਚਾਰ ਕਰ ਰਿਹਾ ਨਾ ਪਾਕਿਸਤਾਨ ਦੇ ਖਿਲਾਫ਼, ਕੋਈ ਪਾਕਿਸਤਾਨੀ ਆਈਡੈਂਟੀ ਨੂੰ ਮੰਨਿਆ ਨਹੀਂ ਉਹਨਾਂ ਨੇ, ਉਸ ਹਿਸਾਬ ਨਾਲ ਪਾਕਿਸਤਾਨ ਇੱਕ 0% ਵੀ ਨਹੀਂ ਕਰ ਰਿਹਾ ਪ੍ਰਚਾਰ, ਜਿਸ ਦਾ ਰਿਐਲਿਟੀ ਆ ਹੁਣ ਥੋੜ੍ਹੇ ਜਿਹੇ ਲੱਗੇ ਆ, ਉਹ ਜਿਸ ਤਰ੍ਹਾਂ ਨਾਲ ਝੂਠੀਆਂ ਡਾਕੂਮੈਂਟਰੀਆਂ ਬਣਾ ਬਣਾ ਕੇ ਇੱਥੇ ਇੱਕ ਐੱਮ ਟੀ ਵੀ ਹੈਗਾ ਉੱਥੇ ਭੋਂਕ ਰਹੀ ਇਹਨਾਂ ਦੇ ਕੁੱਤਿਆਂ ਨੂੰ, ਸਮਝੇ ਗੱਲ? ਉੱਥੇ ਬਲੋਚਿਸਤਾਨ ਦੀਆਂ ਜੋ ਝੂਠੀਆਂ 5-5, 7-7 ਬੰਦੀਆਂ ਨੇ ਉਹ ਸਾਰੇ ਆ, ਯੂ ਕਾਂਟ ਇਮੈਜਿਨ। ਸੋ ਇਸ ਕਰਕੇ ਪਾਕਿਸਤਾਨ ਨੂੰ ਚਾਹੀਦਾ ਜਿਹੜੀ ਰਿਐਲਿਟੀ ਆ, ਸਾਡੇ ਵਰਗੇ ਬੰਦੇ ਅਸੀਂ ਸੱਚ ਸਹੀ ਤਿਆਰ ਹਾਂ, ਤੁਹਾਡੇ ਜਿਹੜੇ ਟੈਲੀਵਿਜ਼ਨ ਨੇ ਉਹ ਉਹਨਾਂ ਨੂੰ ਬਦਲ ਕੇ ਜਿਵੇਂ ਪਤਾ ਕੀ ਉਹ ਜਿਵੇਂ ਸੱਪ ਸੁੰਘ ਕੇ ਆਇਆ ਉਹ ਸਾਨੂੰ ਸੱਦ ਕੇ ਲੈ ਜਾਣੀ ਆਪਣੇ ਟੈਲੀਵਿਜ਼ਨ। ਅੱਛਾ, ਪਤਾ ਡਰਦੇ ਆ ਜਾਂ ਪਤਾ ਇਸ਼ਤਿਹਾਰ ਲੈਣੇ ਆ, ਜਾਂ ਉਹਨਾਂ ਦੇ ਚੈਨਲ ਦੇ ਥਰੂ ਸਿਰਫ ਪਾਕਿਸਤਾਨ ਦੇ ਅੰਦਰ ਨਹੀਂ ਪੂਰੀ ਦੁਨੀਆ ਦੇ ਅੰਦਰ ਜਾਏਗੀ ਸਾਡੇ ਚੈਨਲ। ਕਸ਼ਮੀਰ ਦੇ ਮਸਲੇ 'ਤੇ ਗੱਲ ਹੋਈ ਹੈ, ਦੇਖੋ ਅਸੀਂ ਕਸ਼ਮੀਰੀਆਂ ਦੇ ਮਜ਼ਾਰਿਆਂ 'ਤੇ ਵੀ ਗਏ ਹਾਂ, ਠੀਕ ਹੈ, ਪਰ ਉਹ ਸਾਡੀ ਗੱਲ ਜਿਹੜੀ ਖੁੱਲ੍ਹ ਕੇ ਦੇਣ ਨੂੰ ਕੋਈ ਤਿਆਰ ਹੀ ਨਹੀਂ ਹੈਗਾ। ਨਹੀਂ, ਤੁਸੀਂ ਦੇਖੋ ਅਸੀਂ ਇੱਥੇ ਬੈਠੇ ਹਾਂ, ਮੈਂ ਤੁਹਾਨੂੰ ਦੱਸ ਰਿਹਾ ਕਿ ਸਾਡੇ ਚੈਨਲ ਦਾ ਮਕਸਦ ਹੈ ਬੇਖੌਫ ਬੇਲਾਗ, ਦੱਸੋ ਸਹੀ ਲੋਕਾਂ ਨੂੰ ਪਤਾ ਲੱਗੇ ਤੁਹਾਡਾ ਪੈਗਾਮ, ਅਸੀਂ ਚੈਨਲ ਦੇ ਥਰੂ ਆਪਣਾ ਜਿੱਥੇ ਜਿੱਥੇ ਤੱਕ ਨਾਲੇ ਸਾਡੀ ਲੜਾਈ ਤਾਂ ਬਿਲਕੁਲ ਡੈਮੋਕ੍ਰੈਟਿਕ ਢੰਗ ਨਾਲ ਪੰਜਾਬ ਦੇ ਵਿੱਚ ਵੀ, ਠੀਕ ਹੈ, ਸਾਡਾ ਦਫ਼ਤਰ ਨੇ ਬਕਾਇਦਾ, ਔਰ ਅਸੀਂ ਖਾਲਿਸਤਾਨ ਦੀ ਗੱਲ ਕਰਦੇ ਹਾਂ, ਠੀਕ, ਸਾਡੀ ਕੋਈ ਅਸੀਂ ਕੋਈ ਟੈਰਰਿਜ਼ਮ ਦੀ ਗੱਲ ਨਹੀਂ ਹੈਗੀ, ਜਿਵੇਂ ਕਸ਼ਮੀਰ ਦੇ ਵਿੱਚ ਲੋਕੀ ਸਫ਼ਰ ਕਰ ਰਹੇ ਅਸੀਂ ਉੱਥੇ ਸਫ਼ਰ ਕਰ ਰਹੇ ਹਾਂ, ਠੀਕ ਹੈ, ਜਿਵੇਂ ਕੋਈ ਅਸੀਂ ਹੁਮਰਾਲ ਦੀ ਗੱਲ ਕਰਦੇ ਸਾਡੇ ਮੁੰਡੇ ਚੁੱਕੇ ਝੂਠੇ ਹਥਿਆਰ ਪਾ ਕੇ ਅੰਦਰ ਦੇ ਦਿੰਦੇ ਆ, ਅੱਜ ਕੋਲ ਹਥਿਆਰ ਫੜਿਆ ਗਿਆ, ਅੱਜ ਕੋਲ ਮਾਰ ਫੜਿਆ ਗਿਆ, ਜਾਲੀ ਮੁਕਾਬਲੇ ਕਰਕੇ ਮਾਰ ਦਿੱਤੇ, ਸੋ ਮਾਰੇ ਉਹ ਤਾਂ ਪਹਿਲਾਂ ਹੀ ਮਾਰ ਲਿਆ, ਬਿਲਕੁਲ ਉੱਥੇ ਕੁਝ ਕਰਨ ਦੇ, ਠੀਕ, ਉਹੀ ਬੰਦੇ ਨੇ ਜਿਨ੍ਹਾਂ ਨੇ ਪਹਿਲਾਂ ਬੱਚੇ ਮਾਰੇ ਆ, ਸਮੀਰ ਸੈਣੀ ਕੋਲ ਡੀ ਆਈ ਜੀ ਨੇ, ਅੱਛਾ ਉਹ ਅੱਜ ਵੀ ਹੋਈ ਨੇ, ਠੀਕ ਠੀਕ, ਇਸ ਚੀਜ਼ ਤੋਂ ਤੁਸੀਂ ਸੈਟਿਸਫਾਈ ਹੋ ਪਾਕਿਸਤਾਨ ਦੇ ਅੰਦਰ ਗੁਰਦੁਆਰਿਆਂ ਦਾ ਖਿਆਲ ਕੀਤਾ ਜਾ ਰਿਹਾ? ਉਹ ਦੇਖੋ ਉੱਥੇ ਕਿਸੇ ਚੀਜ਼ ਦੀ ਦੇਖੋ ਇੱਥੋਂ ਤੱਕ ਇੱਜ਼ਤ ਮਾਣ ਦੀ ਗੱਲ ਹੈ ਪਾਕਿਸਤਾਨ ਦੇ 'ਚ, ਮੈਂ ਖੁਦ ਇੰਟਰਨੈਸ਼ਨਲ ਐਡਵਾਈਜ਼ਰੀ ਬੋਰਡ ਦਾ ਮੈਂਬਰ ਹਾਂ ਪਾਕਿਸਤਾਨ ਦਾ, ਠੀਕ, ਔਰ ਪਾਕਿਸਤਾਨ ਦੀ ਜਿਹੜੀ 15-16 ਸਾਲ ਦੇ ਵਿੱਚ ਭਾਵੇਂ ਉਹ ਗੌਰਮੈਂਟ ਭਾਵੇਂ ਜਿਹੜੀ ਮਰਜ਼ੀ ਸਰਕਾਰ ਆਈ ਹੈ, ਔਰ ਇਸ ਵੇਲੇ ਵੀ ਨਵਾਜ਼ ਸ਼ਰੀਫ ਨੇ ਹੀ ਪਾਕਿਸਤਾਨ ਸਿੱਖ ਗੁਰਦੁਆਰਾ ਕਮੇਟੀ ਬਣਾਈ ਸੀ, ਉਸ ਵੱਲੋਂ ਤਾਂ ਅਸੀਂ ਇਹਨਾਂ ਨੂੰ ਬੜੀ ਬਲਕਿ ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ, ਬੜਾ ਧੰਨਵਾਦ ਹੈ, ਠੀਕ, ਅਤੇ ਸਾਡੀ ਅਸੀਂ ਬਿਲਕੁਲ ਬਲਕਿ ਇਹਨਾਂ ਦੇ ਹਮੇਸ਼ਾ ਖਿਆਲ ਖਵਾਵਾਂ, ਔਰ ਸਾਡਾ ਹਮੇਸ਼ਾ ਹੀ ਇਹ ਦੁਆ ਹੁੰਦੀ ਹੈ ਵੀ ਇਹ ਸਾਊਥ ਏਸ਼ੀਆ ਦੇ ਵਿੱਚ ਪਾਕਿਸਤਾਨ ਦੀ ਜਿਹੜੀ ਮਜ਼ਬੂਤੀ ਹੈ ਇਹਦਾ ਤਕੜਾ ਹੋਣਾ ਜਿਹੜਾ ਹੈ, ਸਾਊਥ ਏਸ਼ੀਆ ਦੇ ਵਿੱਚ ਜਿਹੜੀਆਂ ਅਕਲੀਤਾਂ ਰਹਿਣ ਵਾਲੀਆਂ ਕੌਮਾਂ ਨੇ ਜਾਂ ਛੋਟੇ ਮੁਲਕ ਨੇ ਉਹਨਾਂ ਦੇ ਇੱਕ ਬਚਾਅ ਦਾ ਕਾਰਨ ਹੈ ਪਾਕਿਸਤਾਨ ਦਾ ਮਜ਼ਬੂਤ ਹੋਣਾ, ਇੱਥੇ ਇੰਡੀਆ ਵਰਗਾ ਜਿਹੜਾ ਆਪਣੇ ਆਪ ਨੂੰ ਅੱਜ ਮਗਰਮੱਛ ਸਮਝਦਾ ਜੀ ਅਤੇ ਬੜਾ ਇਸ ਵੇਲੇ ਭੂਤ ਰਿਹਾ ਹੋਇਆ, ਇਹਦੇ ਤੋਂ ਬਚਣ ਵਾਸਤੇ ਸਾਨੂੰ ਪਾਕਿਸਤਾਨ ਜਿਹੜਾ ਉਹ ਤਕੜਾ ਅਸੀਂ ਕਰਾਂਗੇ ਔਰ ਅਸੀਂ ਡਟ ਕੇ ਪਾਕਿਸਤਾਨ ਦੇ ਨਾਲ। ਕੋਈ ਐਸੀ ਗੱਲ ਜਿਹੜੀ ਤੁਸੀਂ ਫਿਰ ਚਾਹੋ ਕਿ ਤੁਸੀਂ ਕੋਈ ਇੱਕ ਵੀ ਪਾਕਿਸਤਾਨ ਨੂੰ ਇੱਕ ਵਾਰੀ ਫਿਰ ਕਹਿੰਦੇ ਹਾਂ ਬਈ ਪਾਕਿਸਤਾਨ ਹਕੂਮਤ ਨੂੰ ਜਿਹੜੀਆਂ ਅਸੀਂ ਲੋਕ ਖਾਲਿਸਤਾਨ ਦੀ ਤਾਰੀਖ ਚਲਾ ਰਹੇ ਹਾਂ ਸਾਨੂੰ ਬਕਾਇਦਾ ਰਿਕੋਗਨਾਈਜ਼ ਕੀਤਾ ਜਾਵੇ ਓਪਨਲੀ, ਔਰ ਸਾਡੇ ਜਿਹੜੇ ਬੱਚੇ ਇੱਥੇ ਹਨ ਉਹਨਾਂ ਨੂੰ ਬਕਾਇਦਾ ਤੌਰ 'ਤੇ ਓਪਨਲੀ ਖਾਲਿਸਤਾਨ ਵਾਲੇ ਬੰਦਿਆਂ ਨੂੰ ਉੱਥੇ ਬਕਾਇਦਾ ਤੌਰ 'ਤੇ ਸਾਨੂੰ ਰਹਿਣ ਦਾ ਪ੍ਰਬੰਧ ਕੀਤਾ ਜਾਵੇ ਅਤੇ ਸਾਨੂੰ ਆਪਣੇ ਉੱਥੇ ਬਹਿ ਕੇ ਦੁਨੀਆ ਦੇ ਲੋਕਾਂ ਦੇ ਨਾਲ ਸਾਨੂੰ ਗੱਲਬਾਤ ਕਰਨ ਦਾ ਖੁੱਲ੍ਹ ਦਿੱਤੀ ਜਾਵੇ। ਸਰਦਾਰ ਜੀ ਬਹੁਤ ਸ਼ੁਕਰੀਆ ਤੁਹਾਡੇ ਟਾਈਮ ਦਾ, ਤੁਹਾਡੇ ਪੈਗਾਮ ਨੂੰ ਅਸੀਂ ਪੂਰੀ ਦੁਨੀਆ ਤੱਕ ਨਹੀਂ ਪਹੁੰਚ ਸਕਦੀ, ਕੋਈ ਰੁਕਾਵਟ ਹੈ ਅਸੀਂ ਉਸ ਆਵਾਜ਼ ਨੂੰ ਆਪਣੇ ਚੈਨਲ ਦੇ ਥਰੂ ਅੱਗੇ ਪਹੁੰਚਾਉਂਦੇ। ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਮੇਰੇ ਨਾਲ ਰਾਬਤਾ ਰੱਖਿਆ ਵੇ ਅਤੇ ਅੱਜ ਕਰਦਾ ਵੀ ਜਿਹੜੀ ਤੁਸੀਂ ਮੇਰੇ ਕੋਲ ਇੰਟਰਵਿਊ ਲਈ ਹੈ ਇਹ ਤੁਸੀਂ ਹੂ ਹੂ ਲੋਕਾਂ ਦੇ ਰੂਬਰ ਕਰੋਗੇ। ਬਿਲਕੁਲ ਚੱਲੇਗਾ, ਥੈਂਕ ਯੂ ਵੈਰੀ ਮਚ ਸਰ। ਓਕੇ ਨਾਜ਼ਰੀਨ, ਯੇ ਥੇ ਸਰਦਾਰ ਮਨਮੋਹਨ ਸਿੰਘ ਖਾਲਸਾ ਸਾਹਿਬ, ਜਿਨ ਕੀ ਬਾਤੇਂ ਆਪਣੇ ਸੁਣੀ ਔਰ ਖਰੀ ਖਰੀ ਬਾਤੇਂ ਕਰਤੇ ਹੈ, ਸਟੇਟ ਮੇਂ ਬਾਤੇਂ ਕਰਤੇ ਹੈ, ਇਹਨੋਨੇ ਜੋ ਬਾਤੇਂ ਕਹੀ, ਜੋ ਚੀਜ਼ੇ ਹਮ ਪ੍ਰੋਗਰਾਮ ਕੇ ਥਰੂ ਕਲੀਅਰ ਕਰਨਾ ਚਾਹਤੇ ਥੇ, ਵੋ ਯੇ ਥੀ ਕਿ ਜਿਸ ਤਰ੍ਹਾਂ ਇੰਡੀਆ ਪਾਕਿਸਤਾਨ ਕੇ ਉੱਪਰ ਇਲਜ਼ਾਮ
प्रोपोगंडे बनाता है, जिस तरह की उन्होंने कहा कि पाकिस्तानी जो कुछ एजेंसीज हैं वो खालिस्तान बनाने में उनकी मदद कर रही है। मनमोहन सिंह साहब ने उसका रद्द कर दिया, उन्होंने कहा कि ये बिल्कुल प्रोपोगंडा, ये झूठ है। मां सिवाय पाकिस्तानी अवाम के जो इनसे मोहब्बत करते हैं, ये उनसे मोहब्बत करते हैं, अवाम का अवाम से रब्ता है, ये एक दूसरे से खलूस और प्यार मोहब्बत से रहते हैं, लेकिन पोलिटिकली गवर्नमेंट कोई भी हमें इस मामले में सपोर्ट नहीं कर रही, ये एक झूठ है। दूसरा उन्होंने ये जिक्र किया कि अगर खालिस्तान की तरफ से या इंडिया इंडियन पंजाब की तरफ से कोई भी वहाँ पे हिजरत करके पनाह हासिल करने के लिए पाकिस्तान में आता है, तो उनकी रिक्वेस्ट है पाकिस्तानी गवर्नमेंट को, चाहिए चाहे कोई भी गवर्नमेंट हो, वो उनको वहाँ पे स्टे दे, उनका ख्याल करे, वहाँ पे उनको रहने दिया जाए। आज़ादी के हवाले से उन्होंने बात की कि ये न सिर्फ अपने लिए जंग लड़ रहे हैं बल्कि कश्मीरियों के हक हुदरादियत के लिए भी ये पेश पेश हैं, इन्होंने बहुत सारे प्रोटेस्ट में हिस्सा भी लिया और अपनी आवाज़ कश्मीरियों के हक के लिए भी उठाई। यहाँ पे हम सब का ये एक फ़र्ज बनता है कि हम सब लोग हर उस आज़ादी की तहरीक का हिस्सा बने, उनका साथ दें जो अपनी आज़ादी के लिए लड़ रहे हैं। हमें खालिस्तान के लिए भी आवाज़ उठानी चाहिए। मीडिया को उन्होंने कहा कि पाकिस्तानी खासतौर पे मीडिया जो है वो हमें अब कवरेज नहीं दे रहा, हमारी आवाज़ नहीं उठा रहा, जो दुनिया के हर मुल्क में हर हिस्से में इस बात को सुना जाएगा, मनमोहन सिंह साहब को देखा जाएगा। इसी तरह जो भी आज़ादी की मतवाले हैं, जो भी तहरीकें चल रही हैं, हम उनकी आवाज़ अपने इस प्लेटफॉर्म से हर जगह पर उठाएंगे। जाबर बेको लंदन से इजाज़त दीजिए, अंटिल द नेक्स्ट टाइम, अल्लाह हाफिज़।